वाहिगुरु जी का खालसा वाहिगुरु जी की फतेह। इस साल सरी विखे हो रहे 23 अप्रैल दिन शनिचरवार को जो खालसा डे परेड हर साल की तरह सरी दे विच निकलती है, उस दे विच हुम हुमा के पहुँचने वास्ते संगतों को बेनती की जाती। खालसा जी, जिस तरह आप हर साल इस नगर कीर्तन को केसरी रंग दे विच रंगते हो, इस साल भी बेनती यही है कि सारे वीर सिरां दे उत्ते केसरी दस्तारां सजा के बच्चिया भैणां नूं बेनती है कि वह केसरी दुपट्टे लैके ते जिहड़े वीर रुमाल सजाउंदे ने केसरी रुमाल लै करके इस नगर कीर्तन की जिहड़ी दिख आ उसनूं आपां चार चंद लाउणे ने। यह नगर कीर्तन दे विच कुछ बेनतियां जिहड़ियां ने जरूरी उह संगतां दे नाल सांझियां करनियां बणदियां ने। सो पहली बेनती यह है कि यह नगर कीर्तन ठीक है, गुरद्वारा साहब दशमेश दरबार इसनूं होस्ट शुरुआत गुरद्वारा साहब तों कीती जांदी है, पर यह नगर कीर्तन समुची सिख संगत का समुचे खालसा पंथ का है। सिख संगतां ही इसनूं आप ही शुरू कर दियां ने ते आप ही इसनूं नेपरे चाड़दियां ने। सो सिख संगतां दा ही आपां सब तों वध धन्नवाद करदे हां। कृपा करके बेनती यह है कि नगर कीर्तन दे विच जो सिख संगतां वल्लों बेनतियां ने उच्च कि जदों अपने बजुर्ग जां बच्चे नगर कीर्तन दे विच शामिल हुंदे ने तां उहनां दी जेब दे विच घर का एड्रैस एक या दो रिश्तेदार फोन ते तुहाडे घर का फोन नंबर उन्हां दी जेब दे विच जरूर होवे ताकि जेकर उह किते तुहाडों विछड़ जाण तां वापस अपने सही सलामत घरां दे विच पहुंच जाण। दूजी बेनती यह है कि जिहड़ियां जदों आपां नगर कीर्तन विच शामिल होण वास्ते आउंदे आ ਤਾਂ ਗੱਡੀਆਂ ਤੁਹਾਡੀਆਂ ਸਹੀ ਜਗ੍ਹਾ ਤੇ ਪਾਰਕ ਕੀਤੀਆਂ ਹੋਣ, ਜਿੱਥੇ ਸਾਈਨ ਲੱਗੇ ਪਾਰਕਿੰਗ ਦੇ, ਜਿੱਥੇ ਨੋ ਪਾਰਕਿੰਗ ਦਾ ਸਾਈਨ ਹੈ ਉੱਥੇ ਕਿਰਪਾ ਕਰਕੇ ਨਾ ਲੱਗੇ ਜਾਣ, ਕਿਉਂਕਿ ਫਿਰ ਬਾਅਦ ਦੇ ਵਿੱਚ ਜਦੋਂ ਟੋਹ ਹੋ ਜਾਂਦੀ ਹੈ ਜਾਂ ਟਿਕਟਾਂ ਮਿਲ ਜਾਂਦੀਆਂ ਤਾਂ ਪਰੇਸ਼ਾਨੀ ਹੁੰਦੀ ਹੈ। ਦੂਜੀ ਇੱਕ ਵੱਡੀ ਬੇਨਤੀ ਹੈ ਕਿ ਜਿਸ ਤਰ੍ਹਾਂ ਹਰ ਸਾਲ ਆਪਾਂ ਸੰਗਤਾਂ ਨੂੰ ਅਪੀਲ ਕਰਦੇ ਕਿ ਜਿਹੜਾ ਇਹ ਨਗਰ ਕੀਰਤਨ ਹੈ ਇਸ ਦੀ ਦਿੱਖ ਧਾਰਮਿਕ ਰੱਖੀ ਜਾਵੇ। ਗਿੱਧਾ ਅਤੇ ਭੰਗੜਾ ਸਾਡੇ ਪੰਜਾਬ ਦਾ ਇੱਕ ਅਨਿੱਖੜਵਾਂ ਅੰਗ ਹੈ। ਆਪਾਂ ਸਾਰੇ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਾਡੇ ਇਸ ਸੱਭਿਆਚਾਰ ਤੋਂ ਜਾਣੂ ਹੋਣ, ਔਰ ਸਾਰਾ ਸਾਲ ਆਪਾਂ ਕੋਸ਼ਿਸ਼ ਕਰਦੇ ਹਾਂ ਜਿਹੜੇ ਇੱਥੇ ਸਾਡੇ ਕਲੱਬ ਜਾਂ ਸਾਡੇ ਜਿਹੜੇ ਭੰਗੜਾ ਅਤੇ ਗਿੱਧਾ ਸਿਖਾਉਣ ਵਾਲੇ ਵੀਰ ਨੇ ਉਹ ਬੜੀ ਮਿਹਨਤ ਦੇ ਨਾਲ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਉਂਦੇ ਨੇ। ਪਰ ਖਾਲਸਾ ਜੀ, ਕਿਉਂਕਿ ਆਪਣਾ ਪਿਛਲਾ ਅਨੁਭਵ ਹੈ, ਆਪਾਂ ਬੈਕ ਜੇਕਰ ਪੰਜਾਬ ਦੇ ਵਿੱਚ ਦੇਖੀਏ ਤਾਂ ਚਾਹੇ ਉਹ ਆਨੰਦਪੁਰ ਸਾਹਿਬ ਦਾ, ਚਾਹੇ ਉਹ ਮੁਕਤਸਰ ਸਾਹਿਬ ਦਾ ਜੁੜ ਮੇਲਾ, ਚਾਹੇ ਉਹ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ, ਉਹਦੀ ਜਿਹੜੀ ਦਿੱਖ ਹੈ ਉਹ ਡਿਫਰੈਂਟ ਬਣ ਗਈ। ਔਰ ਆਪਾਂ ਸਾਰੇ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਨਾ ਹੋਣ, ਇੱਥੇ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਨਾ ਹੋਣ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਦਿੱਖ ਹੈ ਨਗਰ ਕੀਰਤਨ ਦੀ, ਇਹਨੂੰ ਗਿੱਧੇ ਭੰਗੜੇ ਵੱਲ ਨਾ ਲਿਜਾਇਆ ਜਾਵੇ, ਇਸ ਨੂੰ ਧਾਰਮਿਕ ਦਿੱਖ ਹੀ ਰੱਖੀ ਜਾਵੇ। ਗੁਰੂ ਅਤੇ ਜਿਹੜਾ ਸ਼ਰਧਾ ਦਾ ਸਮਾਂ ਪ੍ਰਗਟ ਕਰਨ ਦਾ ਉਹ ਜ਼ਰੂਰੀ ਹੈ। ਇੱਕ ਜਿਹੜੀ ਸਭ ਤੋਂ ਵੱਡਾ ਨਿਹਾਰ ਪੰਜਾਬ ਦੇ ਵਿੱਚ ਆਇਆ ਉਹ ਇਹ ਸੀਗਾ ਕਿ ਜਿਹੜੇ ਸਾਡੇ ਜੋੜ ਮੇਲੇ ਸੀ ਇਹਨਾਂ ਦੇ ਵਿੱਚ ਰਾਜਸੀ ਕਾਨਫਰੰਸਾਂ ਇੰਨੀਆਂ ਵੱਡੀਆਂ ਹੋਣ ਲੱਗ ਪਈਆਂ ਕਿ ਜਿਹੜਾ ਅਸਲੀ ਮਕਸਦ ਸੀ ਇਹਨਾਂ ਜੋੜ ਮੇਲਿਆਂ ਦਾ ਉਹ ਫਿਨਿਸ਼ ਹੋ ਗਿਆ। ਸੋ ਸਾਰੀਆਂ ਸੰਗਤਾਂ ਚਾਹੁੰਦੀਆਂ ਨੇ ਕਿ ਜਿਹੜਾ ਇੱਥੋਂ ਦਾ ਜਿਹੜਾ ਸਾਡਾ ਮਾਹੌਲ ਹੈ ਇਹ ਉਸ ਤਰ੍ਹਾਂ ਦਾ ਨਾ ਹੋਵੇ ਜਿਸ ਤਰ੍ਹਾਂ ਦਾ ਆਪਾਂ ਉੱਥੋਂ ਬੰਦ ਕਰਨਾ ਚਾਹੁੰਦੇ ਹਾਂ। ਸੋ ਕਿਰਪਾ ਕਰਕੇ ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਨੇ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਆਖਿਰਕਾਰ ਉਹ ਸਾਡੇ ਆਪਣੇ ਹੀ ਲੋਕ, ਸਾਡੇ ਆਪਣੇ ਵੀਰ ਭੈਣ ਭਰਾ ਨੇ, ਸਾਡੇ ਆਪਣੇ ਰਿਸ਼ਤੇਦਾਰ ਨੇ, ਦੋਸਤ ਮਿੱਤਰ ਨੇ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਜੁਲ ਕੇ ਵਿਚਾਰ ਕਰੀਏ ਕਿ ਆਪਾਂ ਇਸ ਜਿਹੜਾ ਨਗਰ ਕੀਰਤਨ ਇਸ ਦੀ ਦਿੱਖ ਨੂੰ ਪੂਰੀ ਤਰ੍ਹਾਂ ਧਾਰਮਿਕ ਰੱਖੀਏ, ਨਾ ਕਿ ਇਸ ਨੂੰ ਰਾਜਨੀਤਿਕ ਵਾਲੇ ਪਾਸੇ ਜਾਂ ਇਸ ਤਰ੍ਹਾਂ ਦੇ ਕਿਸੇ, ਅੱਜ ਅਗਰ ਅਸੀਂ ਸੱਭਿਆਚਾਰ ਦੇ ਤੌਰ ਦੇ ਉੱਤੇ ਚੀਜ਼ਾਂ ਸ਼ੁਰੂ ਕਰ ਦਿਆਂਗੇ ਤਾਂ ਕੱਲ੍ਹ ਨੂੰ ਇਹ ਲੱਚਰ ਬਣ ਜਾਣਗੀਆਂ। ਸੋ ਕਿਰਪਾ ਕਰਕੇ ਸਾਰਾ ਸਾਲ ਆਪਣੇ ਕੋਲ ਪਿਆ ਇਹ ਗਿੱਧਾ ਭੰਗੜਾ ਅਤੇ ਰਾਜਨੀਤਿਕ ਸ਼ੋਅ ਕਰਨ ਵਾਸਤੇ, ਲੇਕਿਨ ਅੱਜ ਦਾ ਜੋ ਦਿਨ ਹੈ ਉਹ ਸਤਿਗੁਰੂ ਨੂੰ ਸਮਰਪਿਤ ਹੈ। ਪਿਆਰ ਅਤੇ ਸ਼ਰਧਾ ਦੇ ਨਾਲ ਆਪਾਂ ਇਹਨਾਂ ਇਸ ਦਿਨ ਨੂੰ ਮਨਾਈਏ। ਆਓ ਫਿਰ ਇੱਕ ਵਾਰੀ ਬੇਨਤੀ ਹੈ ਕਿ 23 ਅਪ੍ਰੈਲ ਦਿਨ ਸ਼ਨਿਚਰਵਾਰ ਨੂੰ ਸਵੇਰੇ 7:45 'ਤੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਸਤਿਗੁਰੂ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਆਰੰਭ ਹੋਏਗਾ। ਆਪਾਂ ਆਰੰਭ ਤੋਂ ਲੈ ਕੇ ਅਤੇ ਸਮਾਪਤੀ ਤੱਕ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਦੇ ਹੋਏ, ਗੁਰਬਾਣੀ ਦਾ ਆਨੰਦ ਲੈਂਦੇ ਹੋਏ ਅਤੇ ਸਤਿਗੁਰੂ ਜੀ ਦਾ ਜਸ ਸ਼ਰਵਣ ਕਰਦੇ ਹੋਏ ਆਪਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋ ਕਰਕੇ ਸਤਿਗੁਰੂ ਜੀ ਦੀ ਖੁਸ਼ੀਆਂ ਪ੍ਰਾਪਤ ਕਰੀਏ। ਇਹੀ ਬੇਨਤੀਆਂ ਸਮੁੱਚੀ ਸੰਗਤ ਨੂੰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।